अलीबाबा आप थोड़ा पीछे हो जाए, आपके बुद्धि के छींटे ना आ जाए, रुक जाओ थोड़ी देर। अस्सलाम वालेकुम वरहमतुल्लाहि व बरकातुहू। जी अली से तमाम इंद्रजा में भी कर जी सारे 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 होंगे जी। अल्लाह पाक के तमाम इंद्रजा खुश के बाद रखे से प्यारी जी दुआ दुआ करते हैं जी। अज की प्यारी जी वीडियो का आगाज, ते जी अज की वीडियो का आगाज करने से पहले अपने तमाम इंद्रजा में एक रिक्वेस्ट करती कि जिन्होंने सारे यूट्यूब चैनल स्माइल एंड व्लॉग सब्सक्राइब नहीं किया कर ली सब्सक्राइब कर, ना दिता का बैल आइकन जरूर प्रेस कर, ताकि जी साड़ी हर नवी आने वाली वीडियो का नोटिफिकेशन बार बार साडे व्यूअर्स तक पहुंच सके। ਅਤੇ ਜੀ ਮੈਂ ਆਪਣੇ ਵਿਊਅਰਸ ਨਾਲ ਅੱਜ ਸ਼ੇਅਰ ਕਰ ਰਹੀ ਹਾਂ ਜੀ ਆਪਣੀ ਰੈਸਿਪੀ ਨਮਕੀਨ ਸੇਵੀਆਂ ਬਣਾਉਣ ਦੀ। ਮੇਰੇ ਬੇਟਾ ਕਹਿ ਰਿਹਾ ਸੀ ਮੰਮਾ ਜੀ ਮੈਨੂੰ ਸਪੈਗੇਟੀ ਖਾਣੀ, ਬੇਟੀਆਂ ਕਹਿ ਰਹੀਆਂ ਸਪੈਗੇਟੀ ਦੇ ਜੀ, ਸਪੈਗੇਟੀ ਤਾਂ ਇੱਥੋਂ ਸਾਡੇ ਸ਼ਾਇਦ ਲੱਭਦੀ ਇਸ ਵਾਸਤੇ ਜੀ ਅਸੀਂ ਇੱਥੋਂ ਮੋਟੀਆਂ ਸੇਵੀਆਂ ਲਈਆਂ, ਅਸੀਂ ਮੋਟੀਆਂ ਸੇਵੀਆਂ ਨੂੰ ਸਪੈਗੇਟੀ ਬਣਾ ਕੇ ਆਪਣੇ ਬੇਟੇ ਨੂੰ ਦੇ ਰਹੇ ਹਾਂ। ਸੇਮੀਆਂ ਨਹੀਂ ਸਪੈਸ਼ਲ ਬਣਾ ਰਹੇ ਸਪੈਸ਼ਲ ਯਾਰ ਵਾਲੀ ਸੇਮੀਆਂ ਤੋਂ ਨਾ ਦਿਓ ਪਿਆਜ ਵਾਲੀ ਸੇਮੀਆਂ ਨਹੀਂ ਜਾਨੀ ਹਮ ਸਪੈਸ਼ਲ ਬਣਾ ਰਹੇ ਨਾ ਇਹ ਦੇਖੋ ਜੀ ਸਪੈਸ਼ਲ ਕੀ ਤਰ੍ਹਾਂ ਹੁੰਦੀ ਹੈ ਨਾ ਇਹ ਵਾਲੀ ਦੀ ਸੇਮੀਆਂ ਦੇਖੋ ਠੀਕ ਹੈ ਤੇ ਜੀ ਆਪਣੀ ਰੈਸਪੀ ਵੀ ਸ਼ੇਅਰ ਕਰਦੇ ਹਾਂ ਆਪਣੇ ਵਿਊਅਰਸ ਦੇ ਨਾਲ ਤੇ ਬਾਕੀ ਜੀ ਕੋਈ ਗੱਪਸ਼ਪ ਲਗਾਉਣੇ ਆਪਣੇ ਵਿਊਅਰਸ ਦਾ ਜਿੱਦਾਂ ਸਾਡੇ ਇੱਕ ਪੈਰਪਰਾਲ ਪੁੱਛਿਆ ਹੋਇਆ ਵਿੱਚ ਕਮੈਂਟ ਦੇ ਕੇ ਜੀ ਤੁਸੀਂ ਆਪਣੇ ਸਸੁਰਾਲ ਵਾਲਿਆਂ ਦੇ ਨਾਲ ਵੀ ਨਹੀਂ ਮਿਲਦੇ ਜੁਲਦੇ ਹੋ ਜੋ ਕਦੀ ਤੁਹਾਡੀ ਵੀਡੀਓ 'ਚ ਨਹੀਂ ਆਏ ਜੀ ਇਸ ਗੱਲ 'ਤੇ ਮੈਂ ਤੁਹਾਡੇ ਨਾਲ ਥੋੜ੍ਹੇ ਤਫਸੀਲਨ ਗੱਲ ਕਰਨਾ ਚਾਹੁੰਦੀ ਹਾਂ। ਉਸ ਤੋਂ ਪਹਿਲਾਂ ਜੀ ਆਪਣੇ ਨਾਲ ਨਾਲ ਜਿਹੜੀ ਹੈਗੀ ਜ਼ਿੰਮੇਵਾਰੀ ਆਪਣੀ ਰੈਸਪੀ ਉਹ ਵੀ ਮੈਂ ਤਿਆਰ ਕਰਨੀ ਹੈ। ਉਹ ਬੇਟਾ ਫਿਰ ਇਸ ਚਿਕਨ ਉਠਾ ਕੇ ਲਾ ਦਿਓ। ਅੱਛਾ ਜੀ ਇਹ ਚਿਕਨ ਨਾ ਮੈਂ ਥੋੜ੍ਹਾ ਥੋੜ੍ਹਾ ਪਾਈਆ ਪਾਈਆ ਦੀਆਂ ਥੈਲੀਆਂ ਬਣਾ ਕੇ ਨਾ ਵਾਸ਼ ਕਰਕੇ ਸੋਹਣਾ ਸਾਫ਼ ਸੁਥਰਾ ਕਰਕੇ ਅਤੇ ਇੱਦਾਂ ਰੱਖਿਆ ਹੋਇਆ। ਹਾਂ ਦੀ ਨਾ ਅਕਸਰ ਬਹੁਤ ਜ਼ਿਆਦਾ ਤੰਗ ਕਰਦਾ ਅਤੇ ਕੈਸਰ ਧਾਰ ਨਹੀਂ ਹੈਗੇ ਇਸ ਵਾਸਤੇ ਇਹ ਜੀ ਮੈਂ ਹੁਣ ਦੂਸਰੇ ਤਰੀਕੇ ਪਾ ਦੇਣਾ। ਗਰਮੀ ਪਾਕਿਸਤਾਨ ਚ ਖਤਮ ਨਹੀਂ ਹੋ ਰਹੀ ਹੈਗੀ, ਬਹੁਤ ਜ਼ਿਆਦਾ ਗਰਮੀ ਸੀ। ਮੈਂ ਤੇ ਚੁੱਲ੍ਹਾ ਚਿਕਨ ਟਮਾਟਰ ਔਰ ਚਿਕਨ ਦੋਨਾਂ ਨਮਕ ਪਾਇਆ ਹੋਇਆ ਨਮਕ ਔਰ ਸਬਜ਼ ਮਿਲ ਸੀ ਨਾਲ ਮੈਂ ਐਡ ਕਰ ਦਿੱਤੀ ਹਰੀ ਚੀਜ਼ ਦੋ ਮਿਰਚਾਂ ਤਕਰੀਬਨ ਮੈਂ ਸਲਾਈਸਿਸ 'ਚ ਕੱਟ ਕੇ ਪਾ ਦਿੱਤੀਆਂ ਤੁਸੀਂ ਫੋਨ ਮੈਂ ਐਡ ਕਰ ਲੈਂਦੀ ਹਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਛੋਟੇ ਆਲੂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਅਸਲ ਜੀ ਚਿਕਨ ਮੈਂ ਥੋੜ੍ਹਾ ਜਿਹਾ ਤਾਂ ਐਡ ਕੀਤਾ ਵਿੱਚ ਜੋ ਗੁਲਹਾਦੀ ਨੂੰ ਚਿਕਨ ਪਸੰਦ ਹੈ ਬਹੁਤ ਜ਼ਿਆਦਾ। ਮੈਂ ਨਾ ਛੋਟੀਆਂ ਛੋਟੀਆਂ ਥੈਲੀਆਂ ਬਣਾ ਕੇ ਰੱਖੀਆਂ ਹੋਈਆਂ ਕਿਉਂਕਿ ਡੇਲੀ ਬੇਸ 'ਤੇ ਤਾਂ ਬੰਦਾ ਲੈ ਨਹੀਂ ਸਕਦਾ, ਬਹੁਤ ਪੂਰਾ ਸੂਰਾ ਜਿਹਾ ਵੀ ਮਤਲਬ ਖਰਚਾ ਮਿਲਿਆ ਹੁੰਦਾ ਹੈ। ਇਸ ਵਾਸਤੇ ਮੈਂ ਚਿਕਨ ਲਿਆ ਕੇ ਪਾਈਆ ਪਾਈਆ ਦੀਆਂ ਥੈਲੀਆਂ ਬਣਾ ਰੱਖੀਆਂ ਕਿ ਜਦੋਂ ਬੱਚੇ ਤੰਗ ਕਰਨ 'ਤੇ ਥੋੜ੍ਹਾ ਜਿਹਾ ਬੰਦਾ ਕਿਸੇ ਨਾ ਕਿਸੇ ਸਬਜ਼ੀ ਦੇ ਵਿੱਚ ਐਡ ਕਰ ਲੈਂਦਾ। ਅਤੇ ਜੀ ਮੈਂ ਆਪਣੇ ਵਿਊਅਰਸ ਨਾਲ ਸ਼ੇਅਰ ਕਰਨਾ ਚਾਹ ਰਹੀ ਹਾਂ ਕਿ ਜਿੱਦਾਂ ਕਿ ਮੇਰਾ ਕਮੈਂਟਸ ਮੈਂ ਅੱਗੇ ਆਪਣੇ ਵਿਊਅਰਸ ਨੂੰ ਦੱਸ ਦਿੱਤਾ ਹੈ ਅਤੇ ਜੀ ਮਾਸ਼ਾਅੱਲਾ ਅਲਹਮਦੁਲਿਲਾ ਮੈਂ ਆਪਣੇ ਸਾਰੇ ਸਸੁਰਾਲ ਵਾਲਿਆਂ ਦੇ ਨਾਲ ਆਉਂਦੀ ਜਾਂਦੀ ਹਾਂ ਜੀ ਬਹੁਤ ਅੱਛੇ ਤਰੀਕੇ ਦੇ ਨਾਲ ਠੀਕ ਹੈ।
ਤੇ ਗੱਲ ਇਹ ਹੈ ਕਿ ਮੇਰੀ ਇੱਕ ਫੈਮਿਲੀ ਹੈ ਸਿਰਫ ਜਿਹੜੀ ਅੱਗੇ ਵੀ ਮੇਰੇ ਨਾਲ ਮਤਲਬ ਕਿ ਆ ਜਾਂਦੀ ਆ ਮੇਰੀ ਵੀਡੀਓਜ਼ ਜਿਹੜੀਆਂ ਪੁਰਾਣੀਆਂ ਪਿਛਲੀਆਂ ਪਈਆਂ ਤੁਸੀਂ ਉਹਨਾਂ 'ਚ ਦੇਖ ਸਕਦੇ ਹੋ ਅਤੇ ਮੇਰੇ ਜੇਠ ਔਰ ਜੇਠਾਣੀ ਆਉਂਦੇ ਹੁੰਦੇ ਨਾਲ ਅਕਸਰ ਜਿਹੜੇ ਮਿਊਜ਼ਿਕ ਟੀਚਰ ਨੇ ਨਾ ਅਤੇ ਬਾਕੀ ਜੀ ਆਉਂਦੇ ਤਾਂ ਸਾਰੇ ਹੀ ਆ ਮੈਂ ਜਿੱਦਾਂ ਪਿਛਲੇ ਦਿਨਾਂ 'ਚ ਦਾਵਤ ਕੀਤੀ ਸੀ ਮਾਸ਼ਾਅੱਲਾ ਖਾਣਾ ਬਣਿਆ ਸਭ ਕੁਛ ਅਤੇ ਉਸ ਦਿਨ ਵੀ ਮੇਰੇ ਨਾਲ ਸਾਡੇ ਘਰ ਸਸੁਰਾਲ ਵਾਲੀ ਆਏ ਹੋਏ ਸੀਗੇ ਮੇਰੀ ਜੇਠਾਣੀ ਦੀ ਫੈਮਿਲੀ ਆਈ ਹੋਈ ਸੀਗੀ ਅਸੀਂ ਵੀ ਆਈ ਜਾਈਦਾ ਮਾਸ਼ਾਅੱਲਾ ਅਤੇ ਲੇਕਿਨ ਇਹ ਕਿ ਉਹ ਵੀਡੀਓ 'ਚ ਨਹੀਂ ਆਉਂਦੇ ਨਾ ਉਹਨਾਂ ਨੂੰ ਆਪਣੇ ਹਸਬੈਂਡ ਦੀ ਤਰਫੋਂ ਪਰਮਿਸ਼ਨ ਨਹੀਂ ਹੈਗੀ ਅਤੇ ਬਾਕੀ ਤੁਸੀਂ ਅਗਰ ਫਿਰ ਵੀ ਦੇਖਣਾ ਹੋਵੇ ਯਕੀਨ ਕਰਨਾ ਹੋਵੇ ਤਾਂ ਤੁਸੀਂ ਜੀ ਮੇਰੀ ਕੋਈ ਵੀ ਵੀਡੀਓ ਪਿਛਲੀ ਦੇਖੋ ਅਬਦੁਲ ਹਾਦੀ ਦੀ ਹੈਪੀ ਬਰਥਡੇ ਵਾਲੀ ਇੱਕ ਵੀਡੀਓ ਉਹਦੇ 'ਚ ਮੇਰੀ ਫੈਮਿਲੀ ਆਈ ਸੀਗੀ ਸਾਰੀ ਅਤੇ ਉੱਦਾਂ ਹਜੇ ਤਾਂ ਅੱਜ ਮੈਂ ਤਕਰੀਬਨ ਆਪਣੇ ਨਾਨ ਦੇ ਘਰ ਗਏ ਸੀ ਘੰਟਾ ਡੇਢ ਬਹਿ ਕੇ ਆਏ ਹਾਂ ਉੱਥੇ ਜਿਠਾਣੀ ਹੁਣਾਂ ਨਾਲ ਗਏ ਸੀ ਆਏ ਗਏ ਰੋਜ਼ਾਨਾ ਸਾਡੇ ਤਾਂ ਮੇਰੀ ਤਾਂ ਦੀਵਾਰ ਤੋਂ ਪਾਰ ਸਮਝੋ ਜੇਠ ਦਾ ਘਰ ਹੈ ਐਸਾ ਕੋਈ ਮਸਲਾ ਨਹੀਂ ਹੈਗਾ ਜੀ ਆਪਣੇ ਦਿਮਾਗ ਦੇ ਵਿੱਚ ਨਾ ਐਵੇਂ ਦੀ ਕੋਈ ਵੀ ਗੱਲ ਜਿਹੜੀ ਹੈਗੀ ਉਹ ਕੱਢ ਦਿਓ ਅਲਹਮਦੁਲਿਲਾ ਮੈਂ ਆਪਣੇ ਸਸੁਰਾਲ ਵਾਲਿਆਂ ਨਾਲ ਅੱਛੇ ਤਰੀਕੇ ਨਾਲ ਰਹਿੰਦੀ ਹਾਂ ਕੋਈ ਮਸਲਾ ਨਹੀਂ ਹੈਗਾ ਕੈਸਰ ਸਾਹਿਬ ਘਰ ਨਹੀਂ ਹੈਗਾ ਮਹੀਨੇ ਵਾਸਤੇ ਗਏ ਤਾਂ ਮਤਲਬ ਬੰਦਾ ਆਪਣੀ ਫੈਮਿਲੀਆਂ ਦੇ ਨਾਲ ਹੀ ਅੱਛੇ ਤਰੀਕੇ ਨਾਲ ਰਹਿ ਸਕਦਾ ਹੈ ਨਾ ਤਾਂ ਹੀ ਬੰਦਾ ਇਕੱਲਾ ਇਕੱਲਾ ਮਹਿਸੂਸ ਨਹੀਂ ਕਰਦਾ ਮੇਰਾ ਸ਼ਹਿਜ਼ਾਦਾ ਬੇਟਾ ਬੈਠਾ ਮੇਰੀ ਇੰਤਜ਼ਾਰ ਦੇ ਵਿੱਚ ਮੰਮਾ ਜੀ ਕਿੱਦਾਂ ਬਣਾਵੇ ਤੇ ਕਿੱਦਾਂ ਕਹਾਂਗੀ ਥੋੜ੍ਹਾ ਜਿਹਾ ਕਰ ਦਿੰਦੀ ਹਾਂ ਗਰਮ ਮਸਾਲਾ ਐਡ ਅੱਛਾ ਜੀ ਹਸਵੇ ਜ਼ਰੂਰਤ ਚਿਲੀ ਫਲੈਕਸ ਔਰ ਜੀ ਹਸਵੇ ਜ਼ਰੂਰਤ ਥੋੜ੍ਹੀ ਜਿਹੀ ਹਲਦੀ ਬਸ ਥੋੜ੍ਹੀ ਜਿਹੀ ਐਵੇਂ ਭੂਖ ਲੱਗੀ ਬਸ ਜਾਨੀ ਥੋੜ੍ਹੀ ਦੇਰ ਮੈਂ ਤਿਆਰ ਹੋ ਜਾਏਗਾ ਅਭੀ ਜੀ ਨਮਕੀਨ ਸੇਵੀਆਂ ਬਹੁਤ ਹੀ ਮਜ਼ੇਦਾਰ ਬਣਨੀਆਂ ਸੀ ਨੈਕਸਟ ਪਹਿਲਾਂ ਤਾਂ ਅਸੀਂ ਤਕਰੀਬਨ ਆਲੂ ਔਰ ਮਟਰ ਪਾ ਕੇ ਪਕਾਈ ਦੀਆਂ ਸੀਗੀਆਂ ਲੇਕਿਨ ਅਬਦੁਲ ਹਾਦੀ ਕਹਿ ਰਹੇ ਸੀ ਮੈਨੇ ਯਮ ਯਮ ਬੋਟੀ ਖਾਣੀ ਹੈ ਅਸੀਂ ਫਿਰ ਜੀ ਬੋਟੀ ਵੀ ਪਾ ਦਿੱਤੀ ਵਿੱਚ ਮੈਂ ਕਿਹਾ ਚਲੋ ਜੀ ਚਿਕਨ ਨਾ ਅੱਜ ਮੈਂ ਪਹਿਲੀ ਦਫ਼ਾ ਹੀ ਪਾਇਆ ਅਤੇ ਪਹਿਲਾਂ ਤਾਂ ਅਸੀਂ ਜਦੋਂ ਵੀ ਬਣਾਏ ਦਾ ਆਲੂ ਔਰ ਮਟਰ ਪਾਈ ਦੇ ਮਟਰ ਘਰ ਹੈਗੇ ਨਹੀਂ ਸੀਗੇ ਆਲੂ ਸੀਗੇ ਅਤੇ ਮੈਂ ਕਿਹਾ ਚਲੋ ਚਾਰ ਬੋਟੀਆਂ ਵਿੱਚ ਪਾ ਲੈਂਦੇ ਹਾਂ ਬੱਚੇ ਦਾ ਮੂੰਹ ਸੁਹਣਾ ਹੋ ਜਾਏਗਾ ਹੈਂ ਜੀ ਹੈ ਨਾ ਮੇਰੇ ਬੱਚੇ ਬੋਟੀ ਵਾਲੀ ਸੇਮੀਆਂ ਖਾਣੀ ਹੈ ਜੀ ਕਿਆ ਪੱਕ ਰਹੇ ਸਪੈਗਟੀਸ ਅੱਛਾ ਜੀ ਇਹ ਹੈਗੀਆਂ ਨੇ ਜੀ ਲਸ਼ ਪਸਵਈਆਂ ਅਤੇ ਜੀ ਮੈਂ ਇਹਨਾਂ ਨੂੰ ਪਹਿਲਾਂ ਛੋਟੇ ਛੋਟੇ ਪੀਸਾਂ 'ਚ ਕਰ ਲਿਆ ਅਤੇ ਇੱਕ ਪੈਕਟ ਜਿਹੜਾ ਥੋੜ੍ਹਾ ਜਿਹਾ ਹੋਰ ਕੱਢ ਲੈਂਦੇ ਇਹ ਦੇਖੋ ਜੀ ਮਾਸ਼ਾਅੱਲਾ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਅਤੇ ਜੀ ਇੱਧਰ ਮੈਂ ਸੀਵੀਆਂ ਦੇ ਹਿਸਾਬ ਨਾਲ ਹਲਕਾ ਜਿਹਾ ਲਗਾ ਦਿੱਤਾ ਪਾਣੀ ਹਾਂ ਬੇਟੇ ਹਲਕਾ ਜਿਹਾ ਹੀ ਆ ਪੁੱਤੇ ਅੱਗੇ ਜਗ ਦੀ ਗੱਲ ਨਹੀਂ ਹੈਗੀ ਤੀਰਾ ਨਹੀਂ ਫਿਰ ਦੋ ਪੈਕਟ ਜੋ ਆ ਮੈਂ ਇਸ ਘੁਮਾ ਕੇ ਡਾਲਾਂ ਅੱਛਾ ਪਾਣੀ ਜੀ ਉਬਲਣ ਲੱਗ ਗਿਆ ਤੇ ਮੈਂ ਹੁਣ ਪਾ ਦਿੰਦੀ ਹਾਂ ਵਿੱਚ ਸੀਵੀਆਂ ਪੁੱਤ ਰਿਸਪੈਕਟ ਹੀ ਨਹੀਂ ਹੈਗੀ ਜਿਹੜੀ ਐਵੇਂ ਘੁੰਮ ਜੂ ਲੇਕਿਨ ਤੁਹਾਡੇ ਕਹਿਣ ਤੇ ਮੈਂ ਕਰ ਦਿੰਦੀ ਹਾਂ ਉਹ ਇਹ ਤਾਂ ਜੀ ਆਪਾਂ ਤਾਂ ਕਰਦੇ ਹਾਂ ਜਟਕਾ ਕੰਮ ਜਟਕਾ ਚਿੜੀਆ ਕਾ ਘੋਂਸਲਾ ਹੀ ਲੱਗਣੇ ਲੱਗ ਗਿਆ ਚਿੜੀਆ ਕਾ ਘੋਂਸਲਾ ਲੱਗਣੇ ਲੱਗ ਗਿਆ ਕਿੰਨੀ ਸੋਹਣੀ ਦੀ ਲੁੱਕ ਆ ਰਹੀ ਹੁਣ ਇਸ ਟਾਈਮ
ਥੋੜਾ ਜਿਹਾ ਇਹਨਾਂ ਨੂੰ ਗੱਲਾਂ ਤੋਂ ਬਾਅਦ ਮੈਂ ਜੀ ਇਹਨਾਂ ਨੂੰ ਹਲਕੇ ਜਿਹੇ ਹੱਥਾਂ ਲਾ ਲਵਾਂਗੀ ਇਕਦਮ। ਢੱਕਣਾ ਮੈਂ ਤੁਹਾਨੂੰ ਉਲਟਾ ਰੱਖੂਗੀ ਤਾਂ ਕਿ ਤੁਹਾਨੂੰ ਕੋਈ ਭਾਰੀ ਚੀਜ਼ ਰੱਖ ਪਤਾ ਉਹ ਤਾਂ ਕੁੰਡੀ ਲਿਆ ਚੁੱਕ ਨਮਕੀਨ ਸੇਵੀਆਂ ਵਾਲੀ ਡਿਸ਼ ਹੋ ਗਈ ਤਿਆਰ ਜੀ। ਬੱਚੇ ਹੁਣ ਇੰਤਜ਼ਾਰ ਚ ਬੈਠੇ, ਪਲੇਟ ਚ ਵੀ ਆ ਗਈਆਂ ਨੇ, ਹੁਣ ਸਾਰਿਆਂ ਨੇ ਵੀ ਪਾ ਕੇ ਅੱਛਾ ਜੀ, ਮੇਰੀ ਬੇਟੀਆਂ ਨੂੰ ਚੌਪਸਟਿਕ ਨਾਲ ਖਾਣ ਦਾ ਬਹੁਤ ਜ਼ਿਆਦਾ ਸ਼ੌਕ ਆ, ਇਹਨਾਂ ਨੇ ਜੀ ਆਪਣੇ ਕਲਰ ਪੈਨਸਲ ਨਿਕਾਲ ਕੇ ਨਾ ਚੌਪਸਟਿਕ ਬਣਾ ਕੇ ਖਾ ਰਹੀ ਆ ਮੈਂ। ਔਰ ਇਨਸ਼ਾਅੱਲਾ ਜੀ ਮੈਂ ਹੁਣ ਕੋਸ਼ਿਸ਼ ਕਰੂੰਗੀ ਨੈਕਸਟ ਪੇਮੈਂਟ ਆਵੇ ਮੈਂ ਆਪਣੀ ਬੇਟੀਆਂ ਨੂੰ ਚੌਪਸਟਿਕ ਲੈ ਕੇ ਦਊਂਗੀ, ਨੂਡਲਸ ਔਰ ਇਵਨਿੰਗ ਚੀਜ਼ਾਂ ਖਾਣ ਵਾਸਤੇ। ਅੱਜ ਦੇ ਜੀ ਬੱਚਿਆਂ ਨੂੰ ਮਾਸ਼ਾਅੱਲਾ ਬਹੁਤ ਜ਼ਿਆਦਾ ਪਸੰਦ ਆਈ ਇਹ ਸੀਵੀਆਂ ਨਮਕੀਨ ਵਾਲੀਆਂ ਨਾ, ਬਹੁਤ ਮਜ਼ੇਦਾਰ ਬਣੀਆਂ ਸਪਾਈਸੀ ਜੀਆਂ। ਅਤੇ ਜੀ ਮੈਂ ਉਮੀਦ ਕਰਦੀ ਮੇਰੀ ਅੱਜ ਦੀ ਕੁਕਿੰਗ ਮੇਰੇ ਵੀਵਰ ਨੂੰ ਅੱਛੀ ਲੱਗੀ ਹੋਏਗੀ ਅਤੇ ਅੱਜ ਦੀ ਵੀਡੀਓ ਵੀ, ਅਤੇ ਪਲੀਜ਼ ਜੀ ਲਾਈਕ ਕਮੈਂਟ ਔਰ ਸ਼ੇਅਰ ਜ਼ਰੂਰ ਕਰਨਾ, ਦੁਆਵਾਂ ਯਾਦ ਰੱਖਣਾ। ਇਨਸ਼ਾਅੱਲਾ ਜੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਅੱਲਾ ਹਾਫਿਜ਼, ਫੀ ਅਮਾਨਿਲਾ।